जादूगर सम्राट नहीं है पप सू भैनी भरा को गड्डी च रह दिन जोड़ देने गए मोटरसाइकिल बन गया फिर मोटरसाइकिल लावांगे चलो वेने की बनता जस नैन जान डे मोटरसाइकिल मिल जाता मेरे हिसाब से लगता वा कल सारे पार्ट ला देने चलो कोई गल नहीं जस भाजी होने ਕਿੱਥੇ ਪਹੁੰਚਿਆ ਸੀ ਮੈਂ ਆਪਾਂ ਪਾਰਟ ਲਾ ਦੇਣੇ ਸੀ ਹੈ ਨਾ ਅਤੇ ਚੱਕਰ ਇੱਦਾਂ ਵਾ ਜਿਸ ਤੱਕ ਮੈਨੂੰ ਲੱਗਦਾ ਹੁਣ ਵਾਈਜ਼ਰ ਨੂੰ ਹਫ਼ਤਾ ਲੱਗ ਜਾਣਾ ਉਹਨੇ ਆਖਿਆ ਜਿੱਦਾਂ ਵੀ ਮੈਂ ਅੱਜ ਭੇਜਣਾ ਸੀ ਉਹਨੇ ਅਤੇ ਜੇ ਅੱਜ ਭੇਜੂਗਾ ਤਾਂ ਹਫ਼ਤਾ ਡੇਢ 'ਤੇ ਲੱਗ ਜਾਣਾ ਅਤੇ ਚਲੋ ਕੋਈ ਗੱਲ ਜਦੋਂ ਵੀ ਆਊਗਾ ਲਾ ਦਾਂਗੇ ਅਤੇ ਬਾਕੀ ਅੱਜ ਆਪਾਂ ਪੇਂਟ ਜੇ ਹੋ ਗਿਆ ਤਾਂ ਮੋਟਰਸਾਈਕਲ ਨਾਲ ਲੈ ਆਵਾਂਗੇ ਅਤੇ ਜੇ ਨਾ ਹੋਇਆ ਤਾਂ ਕੱਲ੍ਹ ਨੂੰ ਸਹੀ ਅਤੇ ਸਪਲੈਂਡਰ ਵੀ ਆਪਣਾ ਹੋ ਚੱਲਿਆ ਓਕੇ ਕਿਉਂਕਿ ਆਨੰਦਪੁਰ ਸਾਹਿਬ ਜਾਣਾ ਵਾ ਮੈਂ ਕਿਹਾ ਓਕੇ ਕਰਾ ਦਈਏ ਜਸ ਭਾਜੀ ਚੋਰੀ ਚੋਰੀ ਆਏ ਹੈ ਚੱਲੀਏ ਜਸ ਭਾਈ ਹੈਂ ਦਾ ਗੂਗਲ ਪੇ ਚੱਲਦਾ ਹੀ ਗੂਗਲ ਪੇ ਜਾਣੇ ਫਿਰ ਕੋਲ ਹੈ ਨਹੀਂ ਅੱਗੇ ਲਾ ਦੇ ਹੈਂ ਹੈਂ ਤੂੰ ਕਿੱਥੇ ਚੱਲਿਆ ਇੱਧਰ ਜਾਣਾ ਵਾ ਚੱਲ ਬਹਿ ਜਾਓ ਵਿੱਚ ਆ ਜਾਓ ਹਾਂ ਉਹ ਸੀਟ ਚੁੱਕ ਲਈ ਸੀਟ ਟੁੱਟ ਜਾਣੀ ਸੀਟ ਦਾ ਸੱਗੇ ਰਾਲਾ ਹਾਂ ਲਓ ਬਈ ਬਾਬੇ ਹੋਣੀ ਅੱਜ ਬਹਿਣਗੇ ਵਿੱਚ ਹਾਂ ਇਹ ਕਰਨਗੇ ਕੁਕਾਰਾ ਸੱਪ ਸੂਪ ਹੈ ਨਹੀਂ ਭਰਾ ਕੋਲ ਹੋਣਾ ਏ ਗੱਡੀ 'ਚ ਰਹਿਣ ਦੇਣ ਆਹ ਕੀ ਡੱਬੇ ਜੇ ਬਹਿ ਜਾ ਡੱਬੇ 'ਚ ਕੀ ਆ ਹੈਗਾ ਸੱਪ ਤੇ ਵਿਖਾ ਦੇ ਹੈਂ गुस्से थोड़ा गड्डिया भजाई दूं इसे भजाई पापा जान डे बीबी आ मुड़ जाना लै स्टेशन आ गया चंगा फिर है
यार पैसे तेन होंगे दस तेन ना करने लखा तो मैं खेडूंगा पर हूं पैसे है नहीं जाने तेन मैं आख्या गूगल पे पा देने चंगा भरा है मैं तेन कह सेवा कर जरूर तेन को निशाना दे के जाना गड्डी कितने लानी है टंग अड़ा रुकना दस घंटा एक दस मिनट नहीं लगने दस तो मिनट नहीं लगने गली जिदा कितने ला दे जा फिर मैं बैठा रहूंगा ना तुरिया जाऊ इना साला इथे ला दे चासी बाकी सारा उन्हें गल करता ना लाइसेंसर भी होता थले हो समझ मेरी गल ओके हो गया पूरा ते इनू फिर कदो खड़ी है कल है ठीक है कल आइए फिर जस कल ही होना पड़ा अभी मार मूर दिता इतना जमना वैसे
ਪੇਪਰ ਪੂਪਰ ਪਾ ਕੇ ਆਵਾਂਗੇ ਮੈਂ ਆਹੋ ਹੈਨਾ ਨਿਕਲਣ ਰਸਤਾ ਹੀ ਵੇ 3 ਵਜੇ ਜਾ ਕੇ 3 ਹੀ ਵਜ ਜਾਂਦੇ ਭਰਾਵਾ ਤੇ ਲੋ ਵੀ ਮਿੱਤਰੋ ਆਪਾਂ ਤਾਂ ਸੋਚਿਆ ਸੀ ਵੀ ਇਹ ਵਲੌਗ ਮੈਂ ਤਾਂ ਹੀ ਬਣਾਇਆ ਸੀ ਵੀ ਮੈਂ ਕਿਹਾ ਚੱਲ ਮੋਟਰਸਾਈਕਲ ਨਾਲ ਹੀ ਲੈ ਆਊਂਗਾ ਪਰ ਉਹ ਹੁਣ ਆਉਂਦਾ ਕੱਲ ਤੇ ਚਲੋ ਕੋਈ ਗੱਲ ਨਹੀਂ ਕੱਲ ਆ ਜਾਵਾਂਗੇ ਆਪਾਂ ਮੋਟਰਸਾਈਕਲ ਬਾਕੀ ਤੁਹਾਨੂੰ ਮੋਟਰਸਾਈਕਲ ਵਿਖਾਤਾ ਵਾ ਪੂਰਾ ਓਕੇ ਪੇਂਟ ਕੀਤਾ ਨਾ ਨਾਲੇ ਸ਼ਾਈਨਿੰਗ ਆ ਗਈ ਹੋਰ ਤੇ ਓਕੇ ਹੋਏ ਨਾ ਜੇ ਤੁਹਾਨੂੰ ਵਲੌਗ ਵਧੀਆ ਲੱਗਾ ਹੋਊਗਾ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਮਿਲਦੇ ਹਾਂ ਅਗਲੇ ਵਲੌਗ ਵਿੱਚ।